नमस्कार प्यारे विद्यार्थियों, आपां प्लस टू जमात का विषय फिजिकल एजुकेशन एंड स्पोर्ट्स लगातार ही स्टडी कर रहे हैं। पाठ तीजा अंतिम चरण ते है। असी पहला खेडां नाल संबंधित कोर्स ते किते स्टडी किते, फिर अलग अलग इनाम जिहड़े हैगे खिडारियों नूं मिलदे ने, कोच साहिबान नूं मिलदे ने, उहदे बारे स्टडी किया। अज आपां स्टडी कर रहे हैं एक अजिहा इनाम जो सिक्ख्या संस्थावां नूं दित्ता जांदा है। बिल्कुल ठीक सुनिया, सिक्ख्या संस्थावां दे विचों सब तों वड्डियां संस्थावां विश्वविद्यालय यूनिवर्सिटीज हुंदियां ने। इन्हां यूनिवर्सिटीज दे भी अलग अलग खेडां दे टूरनामेंट्स हुंदे ने, इन्हां दा आपस दे विच मुकाबला हुंदा है ते उत्थों खिडारी अगे वधदे होए नैशनल पद्धर ते इंटरनैशनल पद्धर ते जांदे हन। यूनिवर्सिटीज अपना खेडां दा म्यार उच्चा करदे रहन, इस वास्ते जिस यूनिवर्सिटी की परफॉर्मेंस उच्च कोटि की रहिंदी है उन्हां नूं हर साल एक ट्रॉफी दित्ती जांदी है। ट्रॉफी का नाम है माका। अज का जो प्रश्न हैगा वह भी यही है कि माका बारे जानकारी दिओ। तो प्यारे विद्यार्थियों, ये माका नाम का की भाव है इसकी आप गल कर दो। माका बारे जानकारी दिओ, तो भूमिका दे विच गल करा कि साढ़े भारत के सिक्ख्या मंत्री मौलाना अबुल कलाम आजाद दे नाम ते एक ट्रॉफी जिहड़ी दित्ती जांदी है उहदा नाम है मौलाना अबुल कलाम आजाद ट्रॉफी। किन्हां नूं मिलदी है? यूनिवर्सिटीज। यूनिवर्सिटीज दे आपस दे विच कंपीटिशन हुंदे है स्पोर्ट्स दे, उस दे आधार ते यह ट्रॉफी जिहड़ी हैगी है यूनिवर्सिटी जिहड़ी उच्च कोटि दा प्रदर्शन करदी है उस नूं मिल जांदी। ਤਾਂ ਪਿਆਰੇ ਵਿਦਿਆਰਥੀਓ, ਇਹ ਇਨਾਮ ਵੀ ਬਹੁਤ ਜਲਦੀ ਸ਼ੁਰੂ ਕਰ ਦਿੱਤਾ ਗਿਆ ਸੀ। 1956-57 ਤੋਂ ਇਹ ਇਨਾਮ ਦਿੱਤਾ ਜਾ ਰਿਹਾ। ਇਹ ਇਨਾਮ ਰਾਸ਼ਟਰਪਤੀ ਜੀ ਵੱਲੋਂ ਦਿੱਤਾ ਜਾਂਦਾ ਹੈ। ਅਗਲਾ ਮਹੱਤਵਪੂਰਨ ਪੁਆਇੰਟ ਇਹ ਹੈ ਕਿ ਜਿਹੜੀ ਯੂਨੀਵਰਸਿਟੀ ਪਹਿਲੇ ਨੰਬਰ ਤੇ ਰਹਿੰਦੀ ਹੈ ਉਸਨੂੰ 20 ਲੱਖ ਰੁਪਏ ਦਾ ਇਨਾਮ ਟਰਾਫੀ ਦੇ ਨਾਲ ਮਿਲਦਾ ਹੈ। ਦੂਜੇ ਨੰਬਰ ਤੇ ਰਹਿਣ ਵਾਲੀ ਯੂਨੀਵਰਸਿਟੀ ਨੂੰ 15 ਲੱਖ, ਤੀਜੇ ਨੰਬਰ ਤੇ ਰਹਿਣ ਵਾਲੀ ਯੂਨੀਵਰਸਿਟੀ ਨੂੰ 10 ਲੱਖ, ਚੌਥੇ ਨੰਬਰ ਤੇ ਰਹਿਣ ਵਾਲੀ ਯੂਨੀਵਰਸਿਟੀ ਨੂੰ 5 ਲੱਖ, ਪੰਜਵੇਂ ਨੰਬਰ ਤੇ ਰਹਿਣ ਵਾਲੀ ਯੂਨੀਵਰਸਿਟੀ ਨੂੰ 3 ਲੱਖ ਤੇ 6ਵੇਂ ਨੰਬਰ ਤੇ ਰਹਿਣ ਵਾਲੀ ਯੂਨੀਵਰਸਿਟੀ ਨੂੰ 2 ਲੱਖ ਰੁਪਏ ਦਿੱਤੇ ਜਾਂਦੇ ਹਨ। ਤਾਂ ਪਿਆਰੇ ਵਿਦਿਆਰਥੀਓ, ਜਿਹੜੀਆਂ ਯੋਗਤਾ ਹੈ ਕਿ ਕਿਹੜੀ ਕਿਸ ਤਰ੍ਹਾਂ ਆਪਾਂ ਚੁਣਨਾ ਹੈ, ਕਿਹੜੀ ਯੂਨੀਵਰਸਿਟੀ ਨੂੰ ਚੁਣਨਾ ਹੈ, ਉਹਦੇ ਬਾਰੇ ਯੋਗਤਾ ਕੀ ਚਾਹੀਦੀ ਹੈ, ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਯੂਨੀਵਰਸਿਟੀ ਜਿਹੜੀ ਹੈਗੀ ਹੈ ਉਹ UGC ਤੋਂ ਮਾਨਤਾ ਪ੍ਰਾਪਤ ਹੋਵੇ। ਯੋਗਤਾ ਕੀ ਹੈ? ਸਰਕਾਰੀ ਜਾਂ UGC ਤੋਂ ਮਾਨਤਾ ਪ੍ਰਾਪਤ ਯੂਨੀਵਰਸਿਟੀ, ਜਦ ਯੂਨੀਵਰਸਿਟੀ ਸਰਕਾਰੀ ਹੋਵੇ ਜਾਂ ਫਿਰ UGC ਤੋਂ ਮਾਨਤਾ ਪ੍ਰਾਪਤ ਹੋਵੇ। ਦੂਜੀਆਂ ਯੂਨੀਵਰਸਿਟੀਆਂ ਜਿਹੜੀਆਂ ਹੋਰ ਨੇ ਜਿਹੜੀਆਂ UGC ਤੋਂ ਮਾਨਤਾ ਪ੍ਰਾਪਤ ਨਹੀਂ ਨੇ ਉਹਨਾਂ ਨੂੰ ਇਸ ਇਨਾਮ ਵਾਸਤੇ ਨਹੀਂ ਵਿਚਾਰਿਆ ਜਾਂਦਾ। ਨਾਮਜ਼ਦ ਕੀ, ਨੋਮੀਨੇਸ਼ਨ ਦਾ ਕੀ ਪ੍ਰੋਸੀਜਰ ਹੈਗਾ? AIU ਐਸੋਸੀਏਸ਼ਨ ਆਫ ਇੰਡੀਅਨ ਯੂਨੀਵਰਸਿਟੀਜ਼ ਅਰਜ਼ੀਆਂ ਮੰਗਦੀ ਹੈ। ਤਾਂ ਉਹ ਜਦੋਂ ਯੂਨੀਵਰਸਿਟੀ AIU ਅਰਜ਼ੀਆਂ ਦੀ ਮੰਗ ਕਰਦੇ ਨੇ ਤਾਂ ਉਦੋਂ ਅਰਜ਼ੀਆਂ ਦਿੱਤੀਆਂ ਜਾਂਦੀਆਂ ਯੂਨੀਵਰਸਿਟੀਜ਼ ਵੱਲੋਂ। ਚੋਣ ਪ੍ਰਕਿਰਿਆ ਕੀ ਹੈ? ਜਦੋਂ ਵੀ ਕੋਈ ਇਨਾਮ ਚੁਣਿਆ ਜਾਂਦਾ ਹੈ, ਕੋਈ ਜਿਹੜਾ ਹੈਗਾ ਕਿਸੇ ਯੂਨੀਵਰਸਿਟੀ ਨੂੰ ਹੁਣ ਚੁਣਨਾ ਹੈ ਤਾਂ ਉਹਦੇ ਵਾਸਤੇ ਕੋਈ ਨਾ ਕੋਈ ਕਮੇਟੀ ਜਿਹੜੀ ਹੈਗੀ ਗਠਿਤ ਕੀਤੀ ਜਾਊਗੀ, ਉਹ ਹੀ ਪਰਫਾਰਮੈਂਸ ਚੈੱਕ ਕਰੂਗੀ ਸਾਰੀਆਂ ਯੂਨੀਵਰਸਿਟੀਜ਼ ਦੀ। ਤਾਂ ਚੋਣ ਕਮੇਟੀ ਬਣਾਈ ਜਾਂਦੀ ਹੈ। ਅਗਲਾ ਜਿਹੜਾ ਮਹੱਤਵਪੂਰਨ ਪੁਆਇੰਟ ਹੈ ਕਿ ਯੂਥ ਅਫੇਅਰ ਐਂਡ ਸਪੋਰਟਸ ਵੱਲੋਂ ਮਾਨਤਾ ਪ੍ਰਾਪਤ ਖੇਡਾਂ ਦੇ ਆਧਾਰ ਤੇ ਯੂਨੀਵਰਸਿਟੀ ਦੀ ਚੋਣ ਕਰਦੀ ਹੈ। ਤਾਂ ਜਿਹੜੀਆਂ ਖੇਡਾਂ ਹੈ ਉਹ ਵੀ ਮਾਨਤਾ ਪ੍ਰਾਪਤ ਹੋਣੀਆਂ ਚਾਹੀਦੀਆਂ। ਆਪਾਂ ਕਹੀਏ ਵੀ ਗੁੱਲੀ ਡੰਡਾ ਖੇਡਦੇ ਹਾਂ, ਇਹਦੇ ਚ ਸਾਡੀ ਯੂਨੀਵਰਸਿਟੀ ਪਹਿਲੇ ਨੰਬਰ ਤੇ ਆ ਗਈ, ਇਹ ਇਸ ਤਰ੍ਹਾਂ ਨਹੀਂ ਹੁੰਦਾ। ਤਾਂ ਖੇਡਾਂ ਵੀ ਕਿਹੜੀਆਂ ਲੈਣਗੀਆਂ ਜਿਹੜੀਆਂ ਮਾਨਤਾ ਪ੍ਰਾਪਤ ਹੋਣ। ਮਾਨਤਾ ਕੌਣ ਦਿੰਦਾ? ਯੂਥ ਅਫੇਅਰ ਐਂਡ ਸਪੋਰਟਸ, ਇਹ ਇੱਕ ਸੰਸਥਾ ਹੈ। ਤਾਂ ਪਿਆਰੇ ਵਿਦਿਆਰਥੀਓ, ਅਸੀਂ ਅੱਜ ਜਾਣਿਆ ਕਿ ਮਾਕਾ ਕਿਸ ਤਰ੍ਹਾਂ ਦੀ ਟਰਾਫੀ ਹੈ, ਕਿਸ ਨੂੰ ਮਿਲਦੀ ਹੈ। ਪਿਆਰੇ ਵਿਦਿਆਰਥੀਓ, ਇਸ ਤੋਂ ਪਹਿਲਾਂ ਅੱਜ ਤੋਂ ਪਹਿਲਾਂ ਵਾਲੀਆਂ ਵੀਡੀਓਜ਼ ਨੇ
उन्होंने उन्होंने इनामों की गल की सी उन्होंने अवार्ड्स की गल की सी जेडे अवार्ड जां इनाम भारत सरकार वालों दिते जांदे ने तो जिस तरह भारत सरकार पूरे देश दे विचों खिडारियों नूं चुन के उन्हां नूं अवार्ड दिंदी है बिल्कुल उस तरह ही पंजाब सरकार ने भी पंजाब दे खिडारियों वास्ते भी एक बहुत ही वड्डा इनाम पुरस्कार अवार्ड रख्या होया जिहड़ा महत्वपूर्ण अवार्ड पंजाब दे खिडारियों वास्ते है उहदा नाम है महाराजा रणजीत सिंह अवार्ड। तो प्यारे विद्यार्थियों महाराजा रणजीत सिंह अवार्ड नूं दूजा भी एक नाम दिता गया है पंजाब स्टेट अवार्ड। तो प्यारे विद्यार्थियों अज आपां इस अवार्ड नाल संबंधित एक प्रश्न हल करन लगे हां कि महाराजा रणजीत सिंह अवार्ड बारे जानकारी दिओ। तो भूमिका दे विच मैं कहना चाहूंगा कि जिहड़ी इहदी शुरुआत है महाराजा रणजीत सिंह अवार्ड दी उह 1978 तों होई सी ते दूजा नाम पहले मैं दसदा कि इस नूं पंजाब स्टेट अवार्ड भी कहिंदे ने। प्रक्रिया की है कि पंजाब स्पोर्ट्स काउंसल वालों पंजाब सरकार नूं सिफारिश की जाती है कि भाई आ खिडारी जिहड़े चंगे ने फिर पंजाब सरकार अपनी मर्जी नाल उन्हां खिडारियों दे विचों खिडारी चुनती है ते उस नूं महाराजा रणजीत सिंह अवार्ड दिता जांदा। जिहड़ा पहला अवार्ड सीगा ਉਹ ਓਲੰਪੀਅਨ ਪ੍ਰਗਟ ਸਿੰਘ ਜੀ ਨੂੰ ਦਿੱਤਾ ਸੀ ਗਿਆ ਸੀ ਹਾਕੀ ਖਿਡਾਰੀ ਨੂੰ। ਤਾਂ ਪਿਆਰੇ ਵਿਦਿਆਰਥੀਓ ਆਪਣਾ ਪਾਠ ਤੀਜਾ ਅੱਜ ਕੰਪਲੀਟ ਹੋ ਗਿਆ। ਇੱਕ ਬੇਨਤੀ ਹੈ ਉਹ ਇਹ ਕਿ ਮੇਰੇ ਦੁਆਰਾ ਇੰਗਲਿਸ਼ ਵਿਸ਼ੇ ਦੀਆਂ ਵੀ ਵੀਡੀਓਜ਼ ਬਣਾਈਆਂ ਜਾਂਦੀਆਂ ਨੇ ਮੇਰੇ ਚੈਨਲ ਦਿਨੇਸ਼ ਐਜੂਕੇਸ਼ਨ ਐਂਡ ਸਪੋਰਟਸ ਤੇ ਉਪਲਬਧ ਨੇ। ਕਿਰਪਾ ਕਰਕੇ ਉਹਨਾਂ ਨੂੰ ਵੀ ਤੁਸੀਂ ਜ਼ਰੂਰ ਵੇਖ ਲਓ ਤਾਂ ਕਿ ਤੁਹਾਨੂੰ ਅੰਗਰੇਜ਼ੀ ਦੇ ਵਿੱਚੋਂ ਵੀ ਕੋਈ ਸਮੱਸਿਆ ਨਾ ਆਵੇ। ਜੇਕਰ ਤੁਹਾਨੂੰ ਅੰਗਰੇਜ਼ੀ ਵਿਸ਼ੇ ਜਾਂ ਸਰੀਰਕ ਸਿੱਖਿਆ ਵਿਸ਼ੇ ਨਾਲ ਸੰਬੰਧਿਤ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਮੈਨੂੰ ਵਟਸਐਪ ਵੀ ਕਰ ਸਕਦੇ ਹੋ ਤੇ ਮੇਰੇ ਚੈਨਲ ਤੇ ਕਮੈਂਟ ਵੀ ਕਰ ਸਕਦੇ ਹੋ। ਹੁਣ ਤੱਕ ਜਿੰਨਾ ਵੀ ਵਿਦਿਆਰਥੀਆਂ ਨੇ ਵਿਊਅਰਸ ਨੇ ਕੋਈ ਵੀ ਕਮੈਂਟ ਕੀਤਾ ਮੈਂ ਉਹਦਾ ਆਨਸਰ ਜ਼ਰੂਰ ਦਿੱਤਾ। ਬਸ ਇੱਕ ਲਾਸਟ ਬੇਨਤੀ ਇਹੀ ਹੈ ਕਿ काफी मेहनत लगती है वीडियो बनाने दे विच भी कृपा करके मेरे चैनल नूं सबसक्राइब कर दिओ ते जे तुसी कर चुके हो तां बैल दा आइकन जिहड़ा हैगा उस नूं भी प्रेस कर दिओ तां कि अंग्रेजी फिजिकल एजुकेशन जां किसे होर विशे नाल संबंधित जिहड़ियां वीडियोस है उन्हां दा तुहानूं नोटिफिकेशन मिल जावे। तां प्यारे विद्यार्थियो खेचल करियो चैनल नूं सबसक्राइब करन दी तुहाडा बहुत बहुत ਧੰਨਵਾਦ। ਦੋਸਤੋ ਫਿਜ਼ੀਕਲ ਐਜੂਕੇਸ਼ਨ ਤੋਂ ਇਲਾਵਾ ਤੁਸੀਂ ਇਸ ਚੈਨਲ ਤੇ ਇੰਗਲਿਸ਼ ਹਿਸਟਰੀ ਐਨਵਾਇਰਨਮੈਂਟ ਸਮਾਜ ਸੇਵਾ ਕਰੋਨਾ ਕੇਅਰ ਆਦਿ ਅਨੇਕਾਂ ਟੌਪਿਕਸ ਤੇ ਵੀਡੀਓ ਵੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਧੰਨਵਾਦ। ਯੂਟਿਊਬ ਦੀ ਸਰਚ ਬਾਰ ਦੇ ਵਿੱਚ ਆਪਾਂ ਦਿਨੇਸ਼ ਐਜੂਕੇਸ਼ਨ ਐਂਡ ਸਪੋਰਟਸ ਲਿਖਣਾ ਹੈ ਸਾਡੇ ਕੋਲੋਂ ਇੱਕ ਨਵਾਂ ਪੇਜ ਆ ਜਾਏਗਾ ਉਹਦੇ ਉੱਪਰਲੇ ਪਾਸੇ ਲਿਖਿਆ ਹੋਇਆ ਦਿਨੇਸ਼ ਐਜੂਕੇਸ਼ਨ ਐਂਡ ਸਪੋਰਟਸ ਅਤੇ ਹੇਠਾਂ ਆਪਸ਼ਨ ਦਿੱਤੀ ਹੈ ਸਬਸਕ੍ਰਾਈਬ ਦੀ ਤੁਸੀਂ ਡਾਇਰੈਕਟ ਇੱਥੋਂ ਵੀ ਸਬਸਕ੍ਰਾਈਬ ਕਰ ਸਕਦੇ ਹੋ। ਜੇਕਰ ਕੋਈ ਵੀਡੀਓ ਦੇਖ ਰਹੇ ਹੋ ਜਿਵੇਂ ਕਿ ਆਪਾਂ ਚੈਨਲ ਖੋਲ੍ਹ ਲਿਆ ਅਤੇ ਆਪਾਂ ਕੋਈ ਵੀਡੀਓ ਦੇਖ ਰਹੇ ਹਾਂ ਤਾਂ ਜਦੋਂ ਵੀਡੀਓ ਚੱਲੇਗੀ ਸਾਡੇ ਕੋਲ ਕੁਝ ਆਪਸ਼ਨਸ ਆਣਗੀਆਂ ਤਾਂ ਸਾਡੇ ਕੋਲ ਆਪਸ਼ਨਸ ਆ ਗਈਆਂ ਇੱਥੇ ਜਿੱਥੇ ਫੋਟੋ ਲੱਗੀ ਹੈ ਹੇਠਾਂ ਦਿਨੇਸ਼ ਐਜੂਕੇਸ਼ਨ ਐਂਡ ਸਪੋਰਟਸ ਲਿਖਿਆ ਹੋਇਆ ਇਹਦੇ ਨਾਲ ਆ ਸਬਸਕ੍ਰਾਈਬ ਦਾ ਬਟਨ ਹੈ ਤੁਸੀਂ ਸਬਸਕ੍ਰਾਈਬ ਦਾ ਬਟਨ ਨੱਪ ਲੈਣਾ ਇਸ ਨੂੰ ਅਤੇ ਤੁਹਾਡੇ ਕੋਲ ਤਿੰਨ ਆਪਸ਼ਨਸ ਆਣਗੀਆਂ ਜਦੋਂ ਇਸ ਨੂੰ ਆਪਾਂ ਨੱਪਾਂਗੇ ਤਾਂ ਤਿੰਨ ਆਪਸ਼ਨਸ ਆਣਗੀਆਂ ਉਹਦੇ ਉੱਪਰ ਲਿਖਿਆ ਹੋਇਆ ਆਲ ਤਾਂ ਆਲ ਦੀ ਆਪਸ਼ਨ ਜਿਹੜੀ ਹੈ ਉਹ ਤੁਸੀਂ ਜ਼ਰੂਰ ਪ੍ਰੈਸ ਕਰ ਦੇਣੀ ਹੈ ਤਾਂ ਕਿ ਤੁਹਾਨੂੰ ਹਰ ਨਵੀਂ ਵੀਡੀਓ ਦਾ ਸੁਨੇਹਾ ਲੱਗ ਜਾਇਆ ਕਰੇ। ਸਬਸਕ੍ਰਾਈਬ ਕਰਨ ਲਈ ਅਤੇ ਵੀਡੀਓਜ਼ ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।